चैलेंज है, होर ट्रैक्टरों भी चैलेंज है, कोई साढ़े ट्रैक्टर मुताबिक चल रहा है। ठीक है जी, डीजल खप क्षमता घट होगी साढ़े ट्रैक्टर की, गेयर नहीं खुलता जी, एक बहुत जी असल बड़ी खूबी है यदि। ठीक है जी, सेंटर गेयर की इन्नी ज़्यादा हो आ कि खूबी यदि गेयर नहीं खुलता। यह 75E दे विच है, मतलब कि मुगलैल ठंडा कर दी वाटर बॉडी यदि, आटोमैटिक मुगलैल ठंडा होंगे जी। हाँ जी, भी दोस्तों की हाल है, भी सारे दोस्तों के ठीक ठाक ने। अज सुनू आप स्टैंडर्ड DI 460, ठीक है, डबल क्लच के ट्रैक्टर आएगा ये, यदि थोड़ा आप नॉलेज दें, ठीक है। तो बई जी कहते सारे ट्रैक्टर नालों सस्ता ट्रैक्टर है, ठीक है। तो यह जी डीजल खपत जी बहुत घट है, किन्नी क प्राइस है यदि, सारी गलबात आप कर देंगे। हाँ जी बई, सत श्रीकाल जी। सत श्रीकाल भाई, सत श्रीकाल, हो ठीक ठाक हो? ठीक है जी, बहुत वधिया। की नाम है जी थोड़ा? जसवीर सिंह जी। जसवीर सिंह, ठीक है जी। तो कितों जी तुम? असं फूल तो हैं जी, फूल टाउन का, फूल टाउन, ठीक है जी। आप जी स्टैंडर्ड DI 460 की नॉलेज देनी है जी। हाँ जी सर, ठीक है। आप फुल नॉलेज दे जी। हाँ जी, हाँ जी, ठीक है। लो जी, मैं फोन लाऊंगा हूँ आपके हाथ से, एक बार तुम दूरों देख लो जी ट्रैक्टर न, ठीक है, दूरों देख लो की गलबात है, ठीक है। हाँ जी भाई जी, की गलबात है जी ट्रैक्टर की? यदि ट्रैक्टर की गलबात, ट्रैक्टर बहुत वधिया ट्रैक्टर है जी। ठीक है जी, ये 4085 CC इंजन जनरेट करता जी, 3 स्पीड के ट्रैक्टर ये, ठीक है जी। 4085 CC जनरेट करता, ठीक है, मतलब कि 75 HP बिलोंग करता है, ठीक है, ठीक है जी। 3 स्पीड ट्रैक्टर है जी। जी डीजल खपत बहुत घट है जी, कम ज़्यादा है, ठीक है। 22 क्विंटल यदि लिफ्ट कपैसिटी हैगी, ठीक है। 2200 किलो भार लिफ्ट, 2200 किलो, हाँ जी, लिफ्ट कपैसिटी है जी, ठीक है जी। ये लिंकां भी बड़िया दे दी जी? हाँ जी, लिंकां भी बड़िया, ठीक है जी। डबल डिस्ट्रीब्यूटर लग्या हुआ जी ये जी, ठीक है जी। कोई भी भारा इंप्लीमेंट पाउणा गा तो इहनूं कोई दिक्कत कोई नहीं, बड़े आरामदारी ना, सुपर सीटर 9 फुटा सुपर सीटर जिवें मर्जी साढ़े ट्रैक्टर मगर पाओ, ठीक है। चैलेंज है, होर ट्रैक्टरां नूं भी चैलेंज है, कोई साढ़े ट्रैक्टर मुताबिक चल रहा है, ठीक है जी। डीजल खपत दी क्षमता घट होगी साढ़े ट्रैक्टर की, ठीक है। तो आप इन हम आप स्टार्टिंग तो जो देखिए जी, हाँ जी, कलर क्वालिटी की आ गई जी? कलर क्वालिटी बहुत वधिया कलर क्वालिटी है जी, ठीक है। मतलब धुप्प च खड़ा रहे? हाँ जी, हाँ जी, जिते मर्जी खड़ा रहे, कोई आहो नहीं जी, ठीक है। घटती नहीं है कि क्वालिटी? नहीं, कोई क्वालिटी एक ही है जी, क्वालिटी सेम क्वालिटी है, ठीक है जी। लो जी, अगे एक सिंपल अक्षर के बच्चे जी, 3D अक्षर के स्टैंडर्ड लिखा गया, ठीक है, कंपनी का लोगो आ गया जी। तो ये बंपर के कितना वेट है जी? ये बंपर तो हल्का ही होंगे जी, यदि ये अगे वेट है जी, ठीक है। अगे जी चुल्हा है जी? हाँ, चुल्हा कह लिए चुल्हा, हाँ जी, ये हैवी है जी, हाँ जी, हाँ जी। ये बाकी दूजे ट्रैक्टर सोनालिका तकरीबन ये 9-6 इंची का फर्क हैगा, यदा वधारा है, इतने ये बड़ा लंबा है, ठीक है। लंबाई 6 इंची वाधा जी? लंबाई 6 इंची वाधा, एक ये हिस्सा दूसरा आ गया, बहुत हैवी हिस्सा है, ठीक है, ठीक है जी, मोटे एक्सल वाला हिस्सा है, ठीक है जी, ठीक है जी। कोई दिक्कत नहीं गई, बहुत वधिया पावर स्टेयरिंग आ, 3 स्पीड ट्रैक्टर हैगा जी, ठीक है जी। तो ये पिछले वाले टायरों का साइज की आ गया जी? BKT के टायर है 16-9-28 दे जी, अगले है BKT 7-50-16 जी, 7-50-16, हाँ जी, ठीक है जी। लो जी, अगे वाली लाइटा है जी, सिंपल LED लाइटा जी, ते LED लाइटा जगदी, हाँ जी, जगा दिखाइए, हाँ जी, दिखा दो जी, ठीक है जी, LED लाइटा सारियां, ठीक है जी। तेनू 5-star रेटिंग देती है? हाँ जी, हाँ जी, 5-star, ठीक है। तो इधर DI 460 जी? हाँ जी, डबल क्लच दे विच है जी, ठीक है। हाई लो मीडियम? हाई लो मीडियम, 3 स्पीड आ गया जी, हाँ जी, बहुत स्लो स्पीड है यदि, जे सानूं होर के दिखाइए तो इतने ये तकरीबन मिनट ला दूगा बाहर निकल लगे, ठीक है। इन्नी स्लो स्पीड है जी, तुरंत आ जी, हाँ जी, इन्नी ज़्यादा स्लो स्पीड है जी, ठीक है जी। तो इधर आप इंजन के पार्ट्स की गलबात करिए जी, हाँ जी, इधर फिल्टर वगैरह आ गए जी सारे, है ना? हाँ जी, ये फिल्टर आ गए जी, पानी वाला फिल्टर आ गया जी, जो पानी हो गए डीजल के पानी क्ढन वास्ते, इतना नट खोलो तो पानी डीजल थले हो जूगा, पानी निकल जूगा जी जी, वाटर स्प्लिटर, हाँ जी, 63 लीटर का डीजल टैंक है जी, ठीक है जी,
ਠੀਕ ਹੈ ਤੇ ਇੱਧਰ ਪੰਪ ਆ ਗਿਆ ਜੀ ਹਾਂ ਜੀ ਪੰਪ ਆ ਗਿਆ ਜੀ ਹਾਂਜੀ ਬਾਸ਼ ਦਾ ਪੰਪ ਆ ਗਿਆ ਹਾਂਜੀ ਮੈਕੋ ਬਾਸ਼ ਪੰਪ ਆ ਗਿਆ ਜੀ ਇਹਦਾ ਠੀਕ ਹੈ ਕੱਟ ਮੈਂ ਹਿੱਸਾ ਆ ਗਿਆ ਬਹੁਤ ਛੇਤੀ ਜਲਦੀ ਮੁੜਦਾ ਹੈਗਾ ਠੀਕ ਹੈ ਜੀ ਅਤੇ ਇੱਧਰ ਇੰਜਣ ਦੀ ਬਣਤਰ ਦੀ ਕੀ ਗੱਲਬਾਤ ਆ ਜੀ ਹੋਰ ਟਰੈਕਟਰਾਂ ਨਾਲ ਇਹਦੇ ਗੇਅਰ ਟਰਾਂਸਮਿਸ਼ਨ ਬਹੁਤ ਬਾਹੋ ਆ ਜੀ ਇਹਦਾ ਗੇਅਰ ਨਹੀਂ ਖੁੱਲਦਾ ਜੀ ਇੱਕ ਬਹੁਤ ਜਿਹੜੀ ਅਸਲ ਵੱਡੀ ਖੂਬੀ ਹੈ ਇਹਦੀ ਠੀਕ ਹੈ ਜੀ ਸੈਂਟਰ ਗੇਅਰ ਦੀ ਇੰਨੀ ਜ਼ਿਆਦਾ ਉਹ ਆ ਕਿ ਖੂਬੀ ਇਹਦੀ ਗੇਅਰ ਨਹੀਂ ਖੁੱਲਦਾ ਸਾਡਾ ਚਾਹੇ 2001-2 ਮਾਡਲ ਟਰੈਕਟਰ ਕੋਈ ਵੀ ਦੇਖ ਲਓ 5 ਮਾਡਲ ਤੱਕ ਦੇਖ ਲਓ ਅੱਜ ਤੱਕ ਉਹਨੂੰ ਹੱਥ ਲਾਉਣ ਦੀ ਜ਼ਰੂਰਤ ਨਹੀਂ ਪਈ ਇੰਨਾ ਜ਼ਿਆਦਾ ਪਾਪੂਲਰ ਟਰੈਕਟਰ ਹੋਇਆ ਠੀਕ ਹੈ ਲਓ ਜੀ ਇੱਥੋਂ ਵੀ ਤੁਸੀਂ ਕਲਰ ਕੁਆਲਿਟੀ ਵਗੈਰਾ ਸਾਰਾ ਦੇਖ ਸਕਦੇ ਹੋ ਨਾ ਬਹੁਤ ਸੋਹਣਾ ਪੇਂਟ ਹੋਇਆ ਵਾ ਜੀ ਓਇਲ ਬ੍ਰੇਕਾਂ ਇਹਦੀਆਂ ਜੀ ਤੇਲ 'ਚ ਡੁੱਬੀਆਂ ਬ੍ਰੇਕਾਂ ਹੈਗੀਆਂ ਠੀਕ ਹੈ ਠੀਕ ਹੈ ਜੀ ਅਤੇ ਇੱਧਰ ਕਲੱਚ ਫਿਰ ਪੂਰਾ ਹਾਂਜੀ ਸਮੂਥ ਹੈ ਜੀ ਹਾਂਜੀ ਸਮੂਥ ਕਲੱਚ ਹੈ ਜੀ ਪੂਰਾ ਠੀਕ ਹੈ ਮਤਲਬ ਆਪਣੇ ਬੱਚੇ ਵੀ ਚਲਾ ਸਕਦੇ ਇੱਕ ਇਹ ਜਿਵੇਂ ਤੁਸੀਂ ਇਹਦੀ ਆਪਾਂ ਮਾਈਕੋ ਤੁਸੀਂ ਪਾਉਚ ਦਾ ਪੰਪ ਦੱਸਿਆ ਜੀ ਹਾਂਜੀ ਹਾਂਜੀ ਅਤੇ ਕੀ ਕੁਆਲਿਟੀ ਹੁੰਦੀ ਹੈ ਜੀ ਇਸ ਪੰਪ ਦੀ ਇਹ ਪੰਪ ਬਹੁਤ ਮਸ਼ਹੂਰ ਹੋ ਗਿਆ ਜੀ ਇਹਦੇ ਪੰਪ ਦੀ ਇਹ ਉਹ ਹੈ ਜੀ ਜਦੋਂ ਆਪਾਂ ਡੀਜ਼ਲ ਕਦੇ ਵੀ ਆਪਾਂ ਪਾਉਂਦੇ ਹਾਂਗੇ ਅੱਛੇ ਤਰਫ ਨਾਲ ਮਤਲਬ ਕਿ ਕੀ ਆਪਣਾ ਵਧੀਆ ਜਾਲੀ ਲੱਗੀ ਵੀ ਹੋਏ ਡੀਜ਼ਲ ਪਾਈਏ ਇੱਕ ਇਹਦੀ ਕੁਆਲਿਟੀ ਇਹ ਹੁੰਦੀ ਹੈ ਵੱਡੇ ਇਹਦੇ ਫਿਲਟਰ ਲੱਗੇ ਹੋਏ ਆ ਕਚਰਾ ਨਹੀਂ ਜਾਂਦਾ ਜਦੋਂ ਆਪਾਂ ਕਚਰੇ ਵਾਲਾ ਕੋਈ ਤੇਲ ਜਾਂ ਕੋਈ ਹੋਰ ਅੰਦਰ ਵਗ ਜਾਂਦਾ ਉਦੋਂ ਇਹਨੂੰ ਇਹ ਪੰਪ ਨੂੰ ਵੱਢ ਦਿੰਦਾ ਹੈਗਾ ਅੱਛਾ ਵੱਢ ਦਿੰਦਾ ਹਾਂ ਮਤਲਬ ਕਿ ਘਸਾਈ ਕਰ ਦਿੰਦਾ ਕਹਿਣ ਦਾ ਭਾਵ ਉਦੋਂ ਪੰਪ ਖਰਾਬ ਹੁੰਦਾ ਨਹੀਂ ਇਹ ਪੰਪ ਖੋਲ੍ਹਣ ਵਾਲਾ ਹੈ ਨਹੀਂ ਬਹੁਤ ਵਧੀਆ ਪੰਪ ਆ ਜੀ ਠੀਕ ਹੈ ਲਓ ਜੀ ਇੱਧਰ ਐਲ ਈ ਡੀ ਲਾਈਟਸ ਦਿੱਤੀਆਂ ਜੀ ਹਾਂਜੀ ਐਲ ਈ ਡੀ ਲਾਈਟਾਂ ਲੱਗੀਆਂ ਜੀ ਠੀਕ ਹੈ ਇੰਡੀਕੇਟਰ ਵੀ ਲਓ ਜੀ ਐਲ ਈ ਡੀ ਆ ਪਾਵਰ ਸਟੀਅਰਿੰਗ ਆ ਠੀਕ ਹੈ ਇੱਕ ਇੱਧਰ ਪਾਵਰ ਸਟੀਅਰਿੰਗ ਵਾਲੇ ਸਿਲੰਡਰ ਦੋਨੇ ਪਾਸੇ ਆ ਗਏ ਜੀ ਹਾਂਜੀ ਦੋਨੇ ਹਾਂਜੀ ਡਬਲ ਆ ਜੀ ਇੱਧਰਲੇ ਪਾਸੇ ਵੀ ਆ ਗਏ ਹਾਂਜੀ ਅਤੇ ਇੱਧਰਲੇ ਪਾਸੇ ਵੀ ਆ ਗਏ ਜੀ ਹਾਂਜੀ ਹਾਂਜੀ ਠੀਕ ਹੈ ਜੀ ਇੱਧਰਲੀ ਸਾਈਡ ਤੋਂ ਕੀ ਗੱਲਬਾਤ ਆ ਗਈ ਜੀ ਇੱਧਰ ਇਹ ਪੰਪ ਦਾ ਮੁਗਲੈਲ ਫਿਲਟਰ ਆ ਗਿਆ ਜੀ ਇੰਜਨ ਦਾ ਜੀ ਇੱਧਰ ਲਿਫਟ ਦਾ ਆ ਗਿਆ ਇੱਕ ਆਹ ਫਿਲਟਰ ਆ ਗਿਆ ਜੀ ਇਹ 'ਚ ਦੋ ਫਿਲਟਰ ਆ ਇੱਕ ਲੋਹੇ ਦਾ ਫਿਲਟਰ ਆ ਇੱਕ ਜੁਰਾਬ ਵਾਲਾ ਫਿਲਟਰ ਆ ਜੀ ਜਿਹੜਾ ਇਹਨੂੰ ਮਤਲਬ ਕਿ ਲਿਫਟ ਨੂੰ ਕਤਰਿਆਂ ਤੋਂ ਰਹਿਤ ਰੱਖਦਾ ਕਤਰਾ ਜਾਣ ਹੀ ਨਹੀਂ ਦਿੰਦਾ ਠੀਕ ਹੈ ਜੀ ਤੇਲ ਨੂੰ ਸਾਫ਼ ਰੱਖਦਾ ਬਿਲਕੁਲ ਜੀ ਐਜ਼ ਅ ਸੈਲਫ ਸਿਸਟਮ ਆ ਗਿਆ ਜੀ ਹਾਂਜੀ ਸੈਲਫ ਬਾਹਰ ਦਾ ਸੈਲਫ ਆ ਜੀ ਠੀਕ ਹੈ ਇਹਦਾ ਆਪਾਂ ਬੋਨਟ ਖੋਲ੍ਹ ਕੇ ਦਿਖਾਈਏ ਜੀ ਓਇਲ ਵਾਲਾ ਏਅਰ ਕਲੀਨਰ ਆ ਗਿਆ ਜੀ ਓਇਲ ਹਾਂਜੀ ਠੀਕ ਗਿੱਲਾ ਜਿਹਨੂੰ ਆਪਾਂ ਗਿੱਲਾ ਕਹਿ ਦਈਏ ਗਿੱਲਾ ਕਹਿ ਦਈਏ ਤੇਲ ਵਾਲਾ ਕਹਿ ਦਈਏ ਆਮ ਆਪਾਂ ਗਿੱਲਾ ਕਹਿ ਦਿੰਦੇ ਠੀਕ ਲਓ ਜੀ ਸਭ ਤੋਂ ਪਹਿਲਾਂ ਤਾਂ ਇਹਦੇ ਹਾਈਡ੍ਰੋਲਿਕ ਸਿਸਟਮ ਆ ਗਿਆ ਜੀ ਬੋਨਟ ਦੇ ਠੀਕ ਹੈ ਆਪਦੇ ਆਪ ਹੀ ਉੱਪਰ ਜਾਊਗਾ ਇਹ ਐਮਰੋਨ ਦੀ ਬੈਟਰੀ ਹੈ ਜੀ ਵੱਡਾ ਰੇਡੀਏਟਰ ਲੱਗਿਆ ਵਾ ਜੀ ਠੀਕ ਹੈ ਜੀ ਠੀਕ ਹੈ ਜੀ ਰੇਡੀਏਟਰ ਦੇ ਅੱਗੇ ਵੀ ਇੱਕ ਜਾਲੀ ਦਿੱਤੀ ਜੀ ਹਾਂਜੀ ਜਾਲੀ ਦਿੱਤੀ ਹੋਈ ਆ ਵੀ ਕੋਈ ਚੀਜ਼ ਵੱਜੇ ਨਾ ਖਤਰਾ ਕੋਈ ਸਿੱਧਾ ਹੋਣਾ ਹੋਵੇ ਜੀ ਜੀ ਠੀਕ ਹੈ ਜੀ ਇਹ 75E ਦੇ ਵਿੱਚ ਹੈਗਾ ਮਤਲਬ ਕਿ ਮੁਗਲੈਲ ਠੰਡਾ ਕਰਦੀ ਹੈ ਵਾਟਰ ਬਾਡੀ ਇਹਦੀ ਆਟੋਮੈਟਿਕ ਇਹਦਾ ਮੁਗਲੈਲ ਠੰਡਾ ਹੁੰਦਾ ਜੀ ਹਾਂਜੀ ਤੁਹਾਨੂੰ ਮੈਂ ਦੂਜੀ ਸਾਈਡ ਖਵਾ ਦਿੰਦਾ ਇਹਦਾ ਇਹਦਾ ਮੁਗਲੈਲ ਠੰਡਾ ਹੁੰਦਾ ਜੀ ਠੀਕ ਹੈ ਵਾਟਰ ਬਾਡੀ ਰਾਹੀਂ ਇੱਥੋਂ ਦੇ ਹੋ ਕੇ ਤਾਂ ਮੁਗਲੈਲ ਠੰਡਾ ਹੋ ਕੇ ਠੰਡਾ ਹੋ ਕੇ ਫਿਲਟਰ ਨੂੰ ਜਾਂਦਾ ਜੀ ਫਿਲਟਰ ਨੂੰ ਠੀਕ ਹੈ ਉੱਧਰੋਂ ਇੰਜਨ 'ਚ ਜਾਂਦਾ ਇੰਜਨ 'ਚ ਉਹ 'ਚ ਆ ਕੇ ਉਹ ਕਰਦਾ ਜੀ ਜੀ ਬਹੁਤ ਵਧੀਆ ਇੱਕ ਆਹ ਫਿਰ ਕਾਹਦੇ ਵਾਲਾ ਆ ਗਿਆ ਜੀ ਸੈਂਸਰ ਇਹ ਅਡਾਪਟਰ ਇਹਦਾ ਜੀ ਆਪਣਾ ਇਹ ਪ੍ਰੈਸ਼ਰ ਦਾ ਓਇਲ ਪ੍ਰੈਸ਼ਰ ਓਇਲ ਪ੍ਰੈਸ਼ਰ ਹਾਂਜੀ ਠੀਕ ਵੀ ਕ੍ਰੈਂਕ ਨੂੰ ਓਇਲ ਪ੍ਰੈਸ਼ਰ ਵੀ ਕਿੰਨੇ ਕਿੰਨਾ ਜਾਂਦਾ ਓਇਲ ਦਾ ਉੱਪਰ ਕਿੰਨਾ ਹਾਂਜੀ ਹਾਂਜੀ ਇਹ ਚੀਜ਼ ਹਾਂਜੀ ਇਹ ਮੂਹਰੇ ਗੇਜ ਦਿੱਤੀ ਹੋਈ ਹੈ ਉਹ ਹਾਂਜੀ ਦਿੱਤੀਆਂ ਵੀ ਗੇਜਾਂ ਦਿੱਤੀਆਂ ਵੀ ਹਾਂਜੀ ਇਹ ਆਹ ਮੂਹਰੇ ਇੱਕ ਤਾਂ ਹੈਗੇ ਕਿ ਹਾਂਜੀ ਆਪਾਂ ਉੱਪਰ ਬਹਿ ਕੇ ਦੱਸਾਂਗੇ ਜੀ ਸਾਰਾ ਠੀਕ ਹੈ ਜੀ ਉੱਧਰ ਹੀ ਜਾਵਾਂਗੇ ਜੀ ਆਪਾਂ ਠੀਕ ਹੈ ਸਰ ਠੀਕ ਲਓ ਜੀ ਇੱਧਰ ਓਮੀ DI-460 ਡਬਲ ਕਲੱਚ ਹਾਈ ਲੋ ਮੀਡੀਅਮ ਸਾਰਾ ਕੁਛ ਓਮੀ ਆ ਗਿਆ ਠੀਕ ਅਤੇ ਓਇਲ ਇੰਵਰਸਡ ਬ੍ਰੇਕਸ ਮਤਲਬ ਤੇਲ ਦੇ ਵਿੱਚ ਡੁੱਬੀਆਂ ਹੋਈਆਂ ਬ੍ਰੇਕਸ ਆ ਹਾਂਜੀ ਹਾਂਜੀ ਠੀਕ ਹੈ ਜੀ ਅਤੇ ਬ੍ਰੇਕਾਂ ਦੇ ਪਾਸੋਂ ਵੀ ਟਰੈਕਟਰ ਪੂਰਾ ਕਾਮਯਾਬ ਹੈ ਇਹ ਠੀਕ ਅਤੇ ਇੱਧਰਲੇ ਪਾਸੇ ਦੇਖ ਲਈਏ ਜੀ ਆਪਾਂ ਇਹਨਾਂ ਪਿੱਛੇ ਵੀ LED ਲਾਈਟਸ ਆ ਗਈਆਂ ਇੰਡੀਕੇਟਰ ਆ ਗਏ ਅਤੇ ਇੱਕ ਵੱਡੀ ਲਾਈਟ ਵੀ ਪਿੱਛੇ ਆਪਾਂ ਨੂੰ ਪਤਾ ਲੱਗਦਾ ਰਿਹਾ ਆਪਾਂ ਇੰਪਲੀਮੈਂਟ ਜਦੋਂ ਪਾਉਣੇ ਆਪਣੀ ਪੂਰਾ ਲਾਈਟ ਆਵੇ ਚਾਨਣ ਪਵੇ ਠੀਕ ਹੈ ਅਤੇ ਇੱਧਰ ਆਪਾਂ ਕੁਛ ਵੀ ਕਰੰਟ ਦੇਣਾ ਹੈਗਾ ਤਾਂ ਦੇ ਸਕਦੇ ਹਾਂ ਆਪਾਂ ਇਹਦੇ ਨਾਲ ਠੀਕ ਹੈ ਉੱਥੋਂ ਆਪਾਂ ਫੋਨ ਵੀ ਚਾਰਜ ਲਾ ਸਕਦੇ ਹੈਗੇ ਇਹਦੀ ਇਹ ਮੜਗਾੜ 'ਤੇ ਦੇਤੀ ਜੀ ਹੈ ਨਾ ਇਹ ਸਿਸਟਮ ਹਾਂਜੀ ਜੀ ਲਓ ਜੀ ਪਿੱਛੇ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਵੀਡੀਓ 'ਚ ਦੱਸਿਆ ਹੀ ਹੈ ਨਾ ਪਿਛਲੇ ਹਿੱਸੇ ਬਾਰੇ ਪਿਛਲਾ ਹਿੱਸਾ ਫਿਰ ਹੈਵੀ ਆ ਗਿਆ ਜੀ ਪੂਰਾ ਹਾਂਜੀ ਪੂਰਾ ਹੈਵੀ ਹਿੱਸਾ ਹਾਂਜੀ
ਠੀਕ ਹੈ ਜੀ ਬਹੁਤ ਕੁਆਲਿਟੀ ਦੇ ਮਡਗਾਰਡ ਲੱਗੇ ਵੇ ਆਪਦੇ ਆਪ ਬਣਾਉਂਦੇ ਤਿਆਰ ਹੁੰਦੇ ਜੀ ਠੀਕ ਹੈ ਜੀ ਹਾਂਜੀ ਲਓ ਜੀ ਇੱਧਰ ਫੁੱਟ ਰੈਸਟ 'ਤੇ ਪੈਰ ਧਰ ਕੇ ਆਪਾਂ ਉੱਪਰ ਬੈਠਦੇ ਹਾਂ ਟਰੈਕਟਰ ਦੇ ਪਹਿਲਾਂ ਤਾਂ ਜੀ ਸੀਟ ਦੇਖੋ ਵੀ ਸੀਟ ਬਹੁਤ ਕੰਫਰਟੇਬਲ ਆ ਇੱਕ ਉੱਚਾ ਵੀ ਆ ਗਿਆ ਜੀ ਟਰੈਕਟਰ ਹੋਰ ਟਰੈਕਟਰ ਆਮ ਟਰੈਕਟਰ ਨੂੰ ਉੱਚਾ ਆ ਜਾਓ ਜੀ ਦੱਸੀਏ ਆਪਾਂ ਗੱਲਾਂ ਬਾਤਾਂ ਸਾਰੀਆਂ ਲਓ ਜੀ ਇੱਧਰ ਆਰ ਪੀ ਐਮ ਵਾਲੀ ਗੇਜ ਆ ਗਈ ਠੀਕ ਹੈ ਅਤੇ ਇੱਧਰ ਹਾਂਜੀ ਓਇਲ ਵਾਲੀ ਅਤੇ ਇਹ ਡੀਜ਼ਲ ਵਾਲੀ ਆ ਗਈ ਹਾਂਜੀ ਓਇਲ ਵਾਲੀ ਆ ਗਈ ਹਾਂਜੀ ਇਹ ਮੀਟਰ ਆ ਗਿਆ ਸਪੀਡ ਮੀਟਰ ਆ ਗਿਆ ਜੀ ਹਾਂਜੀ ਠੀਕ ਹੈ ਜੀ ਇਹ ਬੈਟਰੀ ਦੀ ਆ ਗਈ ਜੀ ਠੀਕ ਹੈ ਜੀ ਠੀਕ ਹੈ ਜੀ ਆਹ ਗਰਮ ਵਾਲੀ ਆ ਗਈ ਠੀਕ ਹੈ ਟੈਂਪਰੇਚਰ ਵਾਲੀ ਆ ਨੀਚੇ ਟੈਂਪਰੇਚਰ ਵਾਲੀ ਆ ਗਈ ਹਾਂਜੀ ਠੀਕ ਹੈ ਇੱਧਰ ਲੋ ਵੀ ਸਰਵਿਸ ਚਾਰਜ ਦਿੱਤਾ ਪਿਆ ਹੈਗਾ ਠੀਕ ਹੈ ਸਰ ਇੱਕ ਸਾਡਾ ਇਹ ਉਹ ਆ ਜੀ ਜੇ ਜਿਹੜਾ ਵੀ ਬੰਦਾ ਸਾਡੇ ਕੰਪਨੀ ਦਾ ਟਰੈਕਟਰ ਜਿੰਨਾ ਟਾਈਮ ਵੀ ਰੱਖੂਗਾ ਹਾਂਜੀ ਉਹਦੀ ਸਰਵਿਸ ਅਸੀਂ ਬਿਲਕੁਲ ਫਰੀ ਕਰਾਂਗੇ ਠੀਕ ਹੈ ਜੀ ਤੇਲ ਫਿਲਟਰ ਅਗਲੇ ਦਾ ਹੋਊਗਾ ਸਾਡੇ ਮਿਸਤਰੀ ਦੀ ਲੇਬਰ ਕੋਈ ਨਹੀਂ ਹੋਊਗੀ ਲੇਬਰ ਨਹੀਂ ਕੋਈ ਹੈਗੀ ਕੋਈ ਲੇਬਰ ਨਹੀਂ ਹੋਊਗੀ ਜੀ ਠੀਕ ਹੈ ਜੀ ਆਪਦਾ ਸਮਾਨ ਲਿਆਓ ਡੀਜ਼ਲ ਆਪਣਾ ਡੀਜ਼ ਸੌਰੀ ਡੀਜ਼ਲ ਆ ਗਿਆ ਮੁਗਲੈਲ ਲਿਆਓ ਫਿਲਟਰ ਲਿਆਓ ਅਤੇ ਸਾਡੀ ਕੰਪਨੀ ਤੋਂ ਉਹ ਕਰਾਉਂਗੇ ਅਸੀਂ ਕੰਪਨੀ ਤੋਂ ਤੁਹਾਨੂੰ ਉਨੇ ਪੈਸੇ ਉਹਨਾਂ ਦੀ ਲਵਾਂਗੇ ਪਰ ਲੇਬਰ ਨਹੀਂ ਲਵਾਂਗੇ ਠੀਕ ਹੈ ਅਤੇ ਲਓ ਜੀ ਇੱਧਰ ਸਿੰਪਲ 5 ਸਪੀਡ ਆ ਟਰੈਕਟਰ ਜੀ ਠੀਕ ਹੈ ਜੀ ਅਤੇ ਇੱਧਰ ਹਾਈ ਲੋ ਮੀਡੀਅਮ ਜਿਵੇਂ ਤੁਹਾਨੂੰ ਦੱਸਿਆ ਜੀ ਅਤੇ ਆਹ ਜਿਹੜੇ ਲੀਵਰ ਆ ਗਏ ਲਿਫਟ ਵਾਲੇ ਲੀਵਰ ਆ ਗਏ ਇਹ ਹਾਂਜੀ ਇੱਥੋਂ ਉੱਪਰ ਨੀਚੇ ਇੱਥੋਂ ਪੋਜੀਸ਼ਨ ਸੈੱਟ ਕਰ ਸਕਦੇ ਹਾਂ ਆਹ ਡਿਸਟ੍ਰੀਬਿਊਟਰ ਆ ਗਿਆ ਜੀ ਉੱਥੋਂ ਤੱਕ ਜਿਵੇਂ ਮਰਜ਼ੀ ਠੀਕ ਡਬਲ ਡਿਸਟ੍ਰੀਬਿਊਟਰ ਆ ਕੋਈ ਐਮ ਬੀ ਕਲੋ ਚਲਾਉਣੇ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ ਲਓ ਜੀ ਪਲੇਟਫਾਰਮ ਦੇਖ ਲਓ ਬਈ ਨਾ ਬਾਹਲਾ ਖੁੱਲ੍ਹਾ ਅਤੇ ਨਾ ਹੀ ਬਾਹਲਾ ਭੀੜਾ ਠੀਕ ਹੈਗਾ ਜਿਵੇਂ ਓਕੇ ਰਿਪੋਰਟ ਰਾਈਟਰ ਇਹਦਾ ਟੋਲ ਬਾਕਸ ਆ ਜਿਹੜਾ ਇੱਥੇ ਦਿੱਤਾ ਇੱਥੇ ਟੋਲ ਬਾਕਸ ਆ ਗਿਆ ਇਹਦਾ ਅਤੇ ਇਹਦੇ ਜਿਹੜੇ ਮੜਗਾੜ ਦੇ ਉੱਤੇ ਦੇਖੋ ਸੀਟਾਂ ਲਾਈਆਂ ਹੋਈਆਂ ਨੇ ਇੱਕ ਜਿਵੇਂ ਸੋਫੇ ਵਾਂਗੂ ਸੀਟ ਬਣਾ ਦਈ ਹੈਗੀ ਇਸ ਤਰੀਕੇ ਨਾਲ ਟਰੈਕਟਰ ਨੂੰ ਦੇਖ ਲਓ ਵੀ ਉੱਪਰ ਬੈਠੇ ਸਾਰੇ ਚੱਲਦੇ ਹਾਂ ਆਪਾਂ ਥੱਲੇ ਹੁਣ ਥੱਲੇ ਉਤਰੀਏ ਇਹਦੀ ਪ੍ਰਾਈਸ ਕੀ ਹੈਗੀ ਜੀ ਟਰੈਕਟਰ ਦੀ ਇਹਦੀ ਪ੍ਰਾਈਸ ਹੈਗੀ 7,72,000 ਰੁਪਏ ਜੀ ਠੀਕ ਹੈ ਹਾਂਜੀ ਅਤੇ ਆਪਣੀ ਫਿਰ ਡੀਲਰਸ਼ਿਪ ਦਾ ਕੀ ਡਰੈਸ ਆ ਗਿਆ ਜੀ ਇਹ ਸਾਡੇ ਡੀਲਰਸ਼ਿਪ ਦਾ ਹੈਗਾ ਬਾਈ ਜੀ ਗੁਰੂ ਨਾਨਕ ਟਰੈਕਟਰਸ ਠੀਕ ਹੈ ਗੁਰੂ ਨਾਨਕ ਟਰੈਕਟਰਸ ਸੁਪਰ ਮਾਰਕੀਟ ਰਾਮਪੁਰਾ ਫੂਲ ਠੀਕ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੈ ਜੀ ਹਾਂਜੀ ਠੀਕ ਹੈ ਮਤਲਬ ਇੱਥੋਂ ਤੁਸੀਂ ਟਰੈਕਟਰ ਦੂਰ ਦੂਰ ਤੱਕ ਵੀ ਡਿਲੀਵਰ ਕਰ ਸਕਦੇ ਹੋ ਜੀ ਹਾਂਜੀ ਹਾਂਜੀ ਡਿਲੀਵਰ ਕਰ ਸਕਦੇ ਹਾਂ ਜੀ ਅਸੀਂ ਠੀਕ ਹੈ ਅਸੀਂ ਕਈ ਦਿਨ ਹੋ ਗਏ ਫੋਰ ਵੀਲਰ ਕੋਟ ਸ਼ਮੀਰ ਦਿੱਤਾ ਜੀ ਇੱਕ ਪਿੰਡ ਕਾਲੋ ਕੇ ਦਿੱਤਾ ਜੀ ਸਰਦਾਰ ਜਗਸੀਰ ਸਿੰਘ ਨੂੰ ਜੀ ਜੀ ਅਤੇ ਇੱਕ ਮਹਿਰਾਜ ਦਿੱਤਾ ਟਰੈਕਟਰ ਜੀ ਬਲਵੀਰ ਸਿੰਘ ਕੌਂਕਿਆਂ ਦੇ ਵੱਜਦੇ ਆ ਕਿ ਉਹਨਾਂ ਨੂੰ ਦਿੱਤਾ ਜੀ ਹੋਰ 3-4 ਟਰੈਕਟਰ ਹੋਰ ਦਿੱਤੇ ਅਸੀਂ ਕੋਈ ਇੱਕ ਟਰੈਕਟਰ ਅਸੀਂ ਹੋਰ ਦੇਣਾ ਗਾ ਉਹਦੀ ਸਾਡੀ ਡੀਲ ਚੱਲੀ ਜਾਂਦੀ ਹੈਗੀ ਠੀਕ ਹੈ ਜੀ ਹਾਂਜੀ ਅਸੀਂ ਪਿਛਲੇ ਮਹੀਨੇ ਦੀ 1 ਤਰੀਕ ਨੂੰ ਓਪਨਿੰਗ ਕੀਤੀ ਸੀਗੀ ਜੀ ਹੁਣ ਨਵੇਂ ਆਫਿਸ ਚੱਲ ਰਿਹਾ ਹੁਣ ਠੀਕ ਹੈ ਵੀ ਹਜੇ ਥੋੜ੍ਹਾ ਟਾਈਮ ਹੋਇਆ ਡੀਲਰ ਥੋੜ੍ਹਾ ਹਾਂਜੀ ਡੀਲਰਸ਼ਿਪ ਲਈ ਨੂੰ ਸਾਨੂੰ 1 ਮਹੀਨਾ ਅਤੇ 17-18 ਹਫ਼ਤੇ ਨਹੀਂ ਹੋਇਆ ਅੱਜ ਹਜੇ ਠੀਕ ਹੈ ਮਤਲਬ ਵੀ 6-7 ਟਰੈਕਟਰ 1 ਮਹੀਨੇ ਦੇ ਵਿੱਚ ਦੇ ਦੇ ਹਾਂਜੀ ਹਾਂਜੀ 6 ਟਰੈਕਟਰ ਦੇਤੇ ਸੀਗੇ 2 ਟਰੈਕਟਰ ਆ ਮਹੀਨੇ ਦੇ ਹੋ ਚੱਲੇ ਸਾਡੇ ਜੀ ਬਸ ਚੱਲੀ ਜਾਂਦੇ ਡੀਲ ਚੱਲੀ ਜਾਂਦੀ ਜਿਵੇਂ ਜਿਵੇਂ ਉਸਦਾ ਪਤਾ ਲੱਗੀ ਜਾਂਦਾ ਸਾਡਾ ਠੀਕ ਹੈ ਜੀ ਉਵੇਂ ਉਵੇਂ ਗਾਹਾਂ ਵਧੀ ਜਾਂਦੇ ਹੈਗੇ ਪਹਿਲਾਂ ਕਿਉਂ ਡੀਲਰਸ਼ਿਪ ਇੱਥੇ ਹੈ ਨਹੀਂ ਸੀ ਕਿਸੇ ਨੂੰ ਪਤਾ ਨਹੀਂ ਸੀਗਾ ਹਾਂਜੀ ਹੁਣ ਇਹ ਸਾਡੀ ਇੱਥੇ ਡੀਲਰਸ਼ਿਪ ਖੁੱਲ੍ਹਣਾ ਵੀ ਸਾਨੂੰ ਵੀ ਪਤਾ ਅਤੇ ਸਾਡੇ ਮਤਲਬ ਕਿ ਹੋਰ ਨੇੜੇ ਦੇ ਮਿੱਤਰ ਦੋਸਤ ਸਾਰਿਆਂ ਕੋਲ ਜਿਹਦੇ ਕੋਲ ਟਰੈਕਟਰ ਆ ਸਾਡੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇੱਥੇ ਸਾਡੇ ਡੀਲਰਸ਼ਿਪ ਖੁੱਲ੍ਹ ਗਈ ਬਾਕੀ ਸਾਡੇ ਕੋਲ ਆਪਦੇ ਕੋਲ ਵੀ 4 ਟਰੈਕਟਰ ਹੈਗੇ ਠੀਕ ਹੈ ਇੱਕ ਮੇਰੇ ਕੋਲ ਆ 3 ਮੇਰੇ ਦੂਜੇ ਬ੍ਰਦਰ ਕੋਲ ਆ ਮੇਰੇ ਨਾਲ ਆ ਜਿਹੜਾ ਹੁੰਦਾ ਸਟੈਂਡਰਡ ਟਰੈਕਟਰ ਹੀ ਨੇ ਜੀ ਸਟੈਂਡਰਡ ਟਰੈਕਟਰ ਆ ਹਾਂਜੀ ਠੀਕ ਹੈ ਸਾਡੇ ਕੋਲ ਇੱਕ 22 ਮਾਡਲ ਹੈ 18 ਮਾਡਲ ਹੈ 15 ਮਾਡਲ ਹੈ ਅਤੇ 12 ਮਾਡਲ ਹੈ ਠੀਕ ਹੈ ਇੱਕ 4-wheel ਹੈ ਅਤੇ 3 ਦੂਜੇ ਟਰੈਕਟਰ 4 ਟਰੈਕਟਰ ਸਾਡੇ ਕੋਲ ਹੈਗੇ ਜੋ ਸਾਡੇ ਆਪਦੇ ਕੰਮ 'ਤੇ ਚੱਲਦੇ ਹੈਗੇ ਸਾਈਲੇਜ 'ਤੇ ਅਤੇ ਪਲੰਟਰ 'ਤੇ ਚੱਲਦੇ ਆ ਠੀਕ ਹੈ ਜੀ ਬਾਈ ਵੱਲੋਂ ਵੀ ਬਹੁਤ ਵਧੀਆ ਨੌਲੇਜ ਦਿੱਤੀ ਹੈ ਟਰੈਕਟਰ ਦੀ ਹੈ ਨਾ ਮੈਨੂੰ ਨਹੀਂ ਲੱਗਦਾ ਕੁਛ ਵੀ ਫਿਰ ਵੀ ਦੱਸਣਾ ਰਹਿ ਗਿਆ ਅਤੇ ਕੰਟੈਕਟ ਨੰਬਰ ਕਿੰਨਾ ਜੀ ਤੁਹਾਡਾ ਹਾਂਜੀ ਕੰਟੈਕਟ ਨੰਬਰ ਕੰਟੈਕਟ ਨੰਬਰ ਹੈਗਾ ਜੀ 62805-38802 ਜੀ ਜਸਵੀਰ ਸਿੰਘ 98557-65557 ਡਾਕਟਰ ਸਰਬਜੀਤ ਸਿੰਘ ਠੀਕ ਹੈ ਜੀ ਦੋਨੇ
ਬ੍ਰਦਰ ਹੀ ਹਾਂ ਅਸੀਂ ਜੀ ਠੀਕ ਹੈ ਜੀ ਇਹ ਸਾਡੇ ਦੋਨਾਂ ਦੇ ਕੰਟੈਕਟ ਨੰਬਰ ਆ ਕੇ ਬਾਕੀ ਸਾਡੇ ਸੇਲਜਮੈਨ ਦਾ ਨੰਬਰ ਤਾਂ ਸਾਡੇ ਉਹ ਬਾਈਪਾਲੀ ਨਾਲ ਆ ਸਾਡੇ ਗੁਰਪਾਲ ਸਿੰਘ ਜੀ 98-721-20-152 ਠੀਕ ਹੈ ਜੀ ਹਾਂ ਉਹ ਸਾਡੇ ਬਾਈ ਦਾ ਨੰਬਰ ਆ ਕਦੋਂ ਵੀ ਕੰਟੈਕਟ ਕਰ ਸਕਦੇ ਉਹਨਾਂ ਨਾਲ ਠੀਕ ਹੈ ਜੀ ਲਓ ਜੀ ਕਰਿਓ ਜੀ ਗੱਲਬਾਤ ਫੋਨ 'ਤੇ ਠੀਕ ਹੈ ਅਤੇ ਫੁੱਲ ਨੌਲੇਜ ਤੁਸੀਂ ਇੱਥੇ ਆ ਕੇ ਵੀ ਲੈ ਸਕਦੇ ਹੋ ਜੀ ਠੀਕ ਹੈ ਅਤੇ ਪ੍ਰਾਈਸ ਵਗੈਰਾ ਦੱਸ ਤੀ ਅਤੇ ਕਮੈਂਟ ਕਰ ਦਿਓ ਵੀ ਦੱਸ ਦਿਓ ਫਿਰ ਹੈ ਨਾ ਵੀਡੀਓ ਕਿਵੇਂ ਲੱਗੀ ਸੋ ਠੀਕ ਹੈ ਜੀ ਮਿਲਦੇ ਹਾਂ ਅਗਲੇ ਵਲੌਗ 'ਚ ਹਾਂਜੀ ਠੀਕ ਹੈ ਜੀ ਓਕੇ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭਾਈ